वाहिगुरु जी का खालसा, वाहिगुरु जी की फतेह। अज आपां गल्लबात करनी है दो तीन मुद्दों के उत्ते। एक तो मुद्दा हैगा कि अकाल तख्त साहब के जथेदार ज्ञानी हरप्रीत सिंह जी जिहड़े पिछले दिन ही राघव चड्डे दे मंगणे ते गए आ, उहदे बाबत एक श्रोमणी कमेटी दे प्रधान जलंधर दी चोण प्रचार दे विच अकाली दल बादल दे नाल प्रचार ते गए आ। ते तीजा मसला हैगा जिहड़ा श्रोमणी गुरुद्वारा प्रबंधक कमेटी ने तलवंडी साबो दे विच दमदमा साहब दे बिल्कुल सामने जिहड़े गुरस्थान ने भगत रविदास जी दा ते बाबा भाई वीर सिंह धीर सिंह उन्हां दे गुरु घरां ते कब्जे कीते गए आ। सो आपां इह दो तीन गल्लां करनियां ने। पहली गल तां मैं गल करदा हां कि जिहड़ा कल जां परसों शायद राघव चड्डा जिहड़ा राज्यसभा मैंबर आ आम आदमी पार्टी दा उन्हां दा मंगणा होया किसी फिल्मी कलाकार दे नाल, ते उत्थे साडे जथेदार साहब ज्ञानी हरप्रीत सिंह जी दिल्ली दे विच उन्हां दे मंगणे दे उत्ते गए आ। सो सवाल करना बनता है, जथेदार साहब नूं सवाल करना बनता है। क्यों बनता? क्योंकि अकाल तख्त साहब सिखां दे लई बहुत ज्यादा महत्ता अकाल तख्त साहब दी है। अकाल तख्त साहब महान है, सिख कौम की शान है, आप सारे कह रहे हैं। तो कई सज्जनों के इस तरह दी टिप्पणियां भी ने जा गल्लां ने कि यार जथेदार की निजी जिंदगी है वह कितने भी जा सकता है। जिता हो देखो इंसान अपनी निजी जिंदगी जिंदा हो फिर तो कोई किसी कोई दुख नहीं तकलीफ नहीं, बंदा कितने भी जाए। पर जदों अकाल तख्त साहब का जथेदार हो, अकाल तख्त साहब की एक मर्यादा है, उसकी एक महत्ता, उसकी महानता है, अकाल तख्त साहब के सिद्धांत ने, अकाल तख्त साहब का जथेदार जदों कितने भी कोई गल करता है कितने जाता है उसका एक एक बोलिया हुआ बोल भी यह समझा जाता है कि यह पूरा सिख कौम का पूरा पंथ का जिहड़ा नुमाइंदगी करने वाला बंदा यह पूरे पंथ वल्लों बोल रहा, उस पूरे पंथ की उस कौम की अगवाई कर रहा। सो इस करके आपां निजी नहीं कह सकते कि निजी तौर पर बंदा निजी तौर पर गया होया। यह अकाल तख्त साहब जथेदार का जाना एक पूरे ऐ मन के चलो कि एक पंथ सिख पंथ या पूरी कौम की नुमाइंदगी करने वाला इंसान उत्थे गया। सो गल जाना गल ये नहीं कि वह जथेदार साहब गए ने नहीं जाना चाहिदा सी, क्यों नहीं जाना चाहिदा सी, क्योंकि हले महीना भी नहीं होया साढ़े नौजवान मुंडिया नू यही वो धिर है पंजाब दे अंदर राज कर रही है जिहड़ी साढ़े नौजवान मुंडिया दे उत्ते NSA ला के डिब्रूगढ़ जेलों में सट्टिया गया। 57 दे मुकदमे हले खारज नहीं किए गए, कई पत्रकारां दे उत्ते परचे उन्हां दे चैनल बंद किए गए, हरीके पत्तण गड्डियां भन्नियां, मोटरसाइकिल दरिया सिड़ते, मोबाइल खोले गए लोगों के, कुटमार की गई लोगों की। तो उन्हां दिनां दे विच जथेदार साहब का बड़ा सख्त जिहा बयान आया सी, ते उस बयान तो बाद जथेदार साहब ने कहा कि 24 घंटिया का अल्टीमेटम दिंदे साढ़े बंदे छड़ दिओ, ते उहदा एक मजाक बनाया गया सी पंजाब दे मुख्यमंत्री भगवंत सिंह मान वल्लों ट्वीट करके। तो जो जथेदार ने ट्वीट का जवाब दिता तो ट्वीट ही उड़ा दिता गया जथेदार साहब का इस सरकार वल्लों। फिर उदू बाद आपां देखिए कि लगातार जिहड़ा राघव चड्डा वह किवें धक्के नाल मड़िया गया पंजाब दे उत्ते, थोपिया गया राज्यसभा मैंबर बना के, पंजाब दे सरमाए दे नाल पंजाब दे लोकां दे पैसे दे उत्ते जिहड़ा ऐश कर रहा राघव चड्डा, सारा पंजाब का सरमाया लोगों का पैसा लुट के दिल्ली लिजाया जा रहा है,
ਐਡਾਂ ਦੇ ਉੱਤੇ ਬਾਹਰਲੇ ਸੂਬਿਆਂ ਦੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਰਨ ਦੀ ਖਾਤਰ ਪੰਜਾਬ ਦਾ ਪੈਸਾ ਬਾਹਰਲੇ ਸੂਬਿਆਂ ਦੇ ਵਿੱਚ ਬਾਹਰਲੇ ਚੈਨਲਾਂ ਨੂੰ ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਜਾ ਰਹੇ ਨੇ। ਬਹੁਤ ਕੁਛ ਹੋਰ ਵੀ ਰਿਹਾ, ਹੋਰ ਹੋ ਰਿਹਾ, ਜਿਹੜੀਆਂ ਨੀਤੀਆਂ ਪਾਲਿਸੀਆਂ ਬਣ ਰਹੀਆਂ ਨੇ ਦਿੱਲੀ ਵਾਲੇ ਰਾਘਵ ਚੱਡੇ ਵਰਗੇ ਕੇਜਰੀਵਾਲ ਵਰਗੇ ਬਣਾ ਰਹੇ ਨੇ, ਜੋ ਪੰਜਾਬ ਮਾਰੂ ਨੀਤੀਆਂ ਨੇ। ਜਥੇਦਾਰ ਸਾਹਿਬ, ਉਹ ਬੰਦੇ ਜਿਹੜੇ ਬੰਦਿਆਂ ਨੇ ਸਿੱਖ ਕੌਮ ਨੂੰ ਛੱਜ ਚ ਪਾ ਕੇ ਛੰਡਿਆ, ਪ੍ਰਸ਼ਾਸਨ ਦੀ ਮਦਦ ਦੇ ਨਾਲ, ਮੀਡੀਆ ਦੀ ਮਦਦ ਦੇ ਨਾਲ, ਬਿਆਨਾਂ ਦੇ ਰਾਹੀਂ ਪੂਰੀ ਦੁਨੀਆਂ ਦੇ ਵਿੱਚ ਬਦਨਾਮ ਕੀਤਾ ਸਿੱਖਾਂ ਨੂੰ, ਕਿ ਸਿੱਖ ਇਹੋ ਜਿਹੇ ਹੁੰਦੇ, ਸਿੱਖ ਇਹੋ ਜਿਹੇ ਹੁੰਦੇ ਆ। ਸਿੱਖਾਂ ਦੀ ਕਿੰਨੀ ਕਰਦਾਰਕੁਸ਼ੀ ਕੀਤੀ ਗਈ ਪਿਛਲੇ 2-3 ਮਹੀਨਿਆਂ 'ਚ, ਜੋ ਵਰਤਾਰਾ ਇੱਥੇ ਚੱਲਿਆ ਤੇ ਹੱਦ ਹੋ ਗਈ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਸ ਇਨਸਾਨ ਦੇ ਮੰਗਣੇ ਤੇ ਜਾਣਾ ਕਿ ਸੋਭਾ ਦਿੰਦਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ, ਕਿ ਤੁਸੀਂ ਉਹਨਾਂ ਪਰਿਵਾਰਾਂ ਦੇ ਘਰੇ ਗਏ ਹੋ ਜਿਨ੍ਹਾਂ ਦੇ ਨੌਜਵਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਸੁੱਟਿਆ ਹੋਇਆ, ਡਿਬਰੂਗੜ੍ਹ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ? ਕੀ ਤੁਸੀਂ ਬਰਗਾੜੀ ਮੋਰਚਾ ਲੱਗਿਆ ਹੋਇਆ ਕਦੇ ਗਏ ਹੋ? ਕੀ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਕਦੇ ਗਏ ਹੋ? ਆ ਕੱਲ੍ਹ ਨੂੰ ਪੰਜਵੜ ਦਾ ਭੋਗ ਹੈ, ਜਾਓਗੇ, ਪਹੁੰਚੋਗੇ? ਜਾਂ ਕਦੇ ਸ਼ਹੀਦ ਪਰਿਵਾਰਾਂ ਦੀ ਕੋਈ ਸਾਰ ਲਈ ਹੈ? ਜਾਂ ਕਦੇ ਸ਼ਹੀਦ ਦੇ ਭੋਗ ਤੇ ਗਏ ਹੋ? ਜਾਂ ਕੋਈ ਬੰਦੀ ਸਿੰਘਾਂ ਦੀ ਮੁਲਾਕਾਤ ਕਰਨ ਗਏ ਹੋ? ਸੋ ਜਿੱਥੇ ਤੁਹਾਡੀ ਜ਼ਰੂਰਤ ਹੈ, ਜਿੱਥੇ ਤੁਹਾਨੂੰ ਕੁਛ ਕੰਮ ਕਰਨਾ ਚਾਹੀਦਾ, ਉੱਥੇ ਆਪਾਂ ਜਾਣਾ ਨਹੀਂ। ਇਹ ਤਾਂ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਭੁੱਕਣ ਵਾਲੀ, ਮਿਰਚਾਂ ਲਾਉਣ ਵਾਲੀ ਗੱਲ ਹੈ। ਚੜਾਉਂਦੇ ਹੋ ਸਿੱਖਾਂ ਨੂੰ ਤੁਸੀਂ ਵੀ ਆਗੂ ਬਣ ਕੇ, ਆਗੂ ਵੀ ਕਾਹਦੇ ਆ, ਧੱਕੇ ਨਾਲ ਮੜੇ ਹੋਏ ਆ ਬਾਦਲਾਂ ਵੱਲੋਂ। ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਵੀ ਸੀਗੇ, ਜਿਹੜੇ ਉਸ ਸਮੇਂ ਦੇ ਦੁਨੀਆਂ ਦੇ ਮਹਾਨ ਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦ ਕੇ ਤਨਖਾਹ ਲਾਈ ਸੀ, ਸਜ਼ਾ ਲਾਈ ਸੀ, ਉਹ ਵੀ ਜਥੇਦਾਰ ਅਕਾਲ ਤਖ਼ਤ ਸਾਹਿਬ ਸੀ। ਇੱਕ ਅੱਜ ਦੇ ਸਾਡੇ ਜਥੇਦਾਰ ਨੇ ਕਿਵੇਂ ਰੇਹੜੀਆਂ ਕੱਢਦੇ ਫਿਰਦੇ ਆ, ਕਿਵੇਂ ਪਰ ਲੜਦੇ ਫਿਰਦੇ ਆ। ਸੱਦੇ ਤਾਂ ਹੋਰ ਥਾਵਾਂ ਤੋਂ ਵੀ ਬਹੁਤ ਆਏ ਹੋਣੇ ਤੁਹਾਨੂੰ, ਜਥੇਦਾਰ ਸਾਹਿਬ ਇੱਥੇ ਪਹੁੰਚੋ, ਇੱਥੇ ਪਹੁੰਚੋ। ਜੇ ਤੁਸੀਂ ਹੁਣ ਇਹ ਕਹੋਗੇ ਸੱਦਾ ਆਇਆ ਸੀ ਤਾਂ ਚਲੇ ਗਏ। ਸੋ ਇਹ ਸਿੱਖ ਕੌਮ ਨੂੰ ਬੈਠ ਕੇ ਸੋਚਣ ਦੀ ਲੋੜ ਆ। ਬਹੁਤ ਵੱਡਾ ਇੱਕ, ਮੈਂ ਸਮਝਦਾ ਕਿ ਇਹ ਸਾਡੇ ਮੂੰਹ ਤੇ ਚਪੇੜ ਵਾਲੀ ਗੱਲ ਹੈ, ਸਾਡੇ ਨਾਲ ਬਹੁਤ ਕੋਝਾ ਮਜ਼ਾਕ ਕੀਤਾ ਜਾ ਰਿਹਾ, ਹੱਸ ਰਹੇ ਨੇ। ਤੁਸੀਂ ਦੇਖਿਆ ਹੋਣਾ ਨਾ ਜਥੇਦਾਰ ਸਾਹਿਬ, ਤੁਸੀਂ ਦੇਖਿਓ ਵੀਡੀਓ ਧਿਆਨ ਨਾਲ ਦੇਖਿਓ, ਜੋ ਜਥੇਦਾਰ ਸਾਹਿਬ ਉੱਤਰ ਕੇ ਗੱਡੀ ਚੋਂ ਜਾਂਦੇ ਆ ਨਾ, ਕਪੂਰਥਲਾ ਜਿਹੜਾ ਹਾਊਸ ਆ ਉੱਥੇ ਉੱਧਰ ਨੂੰ ਜਾਂਦੇ ਆ, ਤਾਂ ਉਹ ਬਾਬਾ ਜੀ ਕਰਕੇ ਪਤਾ ਨੀ ਕੀ ਗੱਲ ਜੀ ਕਰਦੇ, ਫੋਟੋ ਤਸਵੀਰ ਪਤਾ ਨੀ ਬਾਬਾ ਜੀ ਕਰਕੇ ਮੋਹ ਖੜਖੜ ਕਰਕੇ ਹੱਸਦੇ ਆ। ਅਸੀਂ ਆ ਸਿੱਖ ਦੁਨੀਆਂ ਦੀ ਮਹਾਨ ਕੌਮਾਂ ਦੇ ਵਿੱਚੋਂ ਇੱਕ ਕੌਮ, ਅੱਜ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਏ ਅਸੀਂ, ਕਿੰਨਾ ਦੀ ਬਦੌਲਤ। ਜਿਹੜੇ ਆ ਤਨਖਾਹਦਾਰ ਸਾਡੇ ਜਥੇਦਾਰ ਬਿਠਾਏ ਹੋਏ ਨੇ, ਕਿੱਡੀ ਵੱਡੀ ਢਾਹ ਸਾਡੀਆਂ ਉਹਨਾਂ ਸੰਸਥਾਵਾਂ ਨੂੰ ਲਾਈ ਜਾ ਰਹੀ ਹੈ, ਚਾਹੇ ਉਹ ਅਕਾਲ ਤਖ਼ਤ ਸਾਹਿਬ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ। ਸੋ ਇਸ ਕਰਕੇ ਹੁਣ ਬਥੇਰੇ ਸਾਨੂੰ ਵੀ ਇੱਥੇ ਕਿੰਤੂ ਪਰੰਤੂ ਕਰਨਗੇ, ਤੂੰ ਘੋਨਾ ਮੋਨਾ, ਤੂੰ ਸਿੱਖਾਂ ਨੂੰ ਸਵਾਲ ਕਿਵੇਂ ਕਰ ਸਕਦਾ? ਸਾਡਾ ਭਾਈ ਫਰਜ਼ ਬਣਦਾ, ਅਸੀਂ ਵੀ ਸਿੱਖਾਂ ਦੇ ਘਰੇ ਪੈਦਾ ਹੋਏ, ਦਰਦ ਰੱਖਦੇ ਹਾਂ। ਜਦੋਂ ਸਿੱਖਾਂ ਨਾਲ ਐਂ ਹੁੰਦਾ, ਅਸੀਂ ਵੀ ਬੋਲਣਾ, ਸਾਡਾ ਵੀ ਅੰਦਰ ਮੱਚਦਾ, ਕਾਲਜਾ ਸਾਡਾ ਵੀ ਮੱਚਦਾ ਕਿ ਕੀ ਸਾਨੂੰ ਬਣਾ ਕੇ ਰੱਖਤਾ, ਕਿਹੜੀ ਕੌਮ ਨੂੰ, ਕਿਹੋ ਜਿਹੀ ਕੌਮ ਨੂੰ, ਦੁਨੀਆਂ ਦੀ ਇੱਕ ਮਾਰਸ਼ਲ ਕੌਮ ਨੂੰ, ਅਣਖਾਂ ਨਾਲ ਜਾਣ ਵਾਲੀ ਕੌਮ ਨੂੰ ਇਹਨਾਂ ਨੇ ਬਣਾ ਕੇ ਕੀ ਰੱਖਤਾ, ਕੀ ਬਣਾ ਕੇ ਪੇਸ਼ ਕਰ ਰਹੇ ਨੇ ਅੱਜ? ਕਿਉਂ ਨਾ ਸਵਾਲ ਫਿਰ ਅਸੀਂ ਕਰੀਏ, ਜਦੋਂ ਰਾਘਵ ਚੱਡੇ ਵਰਗੇ ਜਿਹੜੇ ਸਾਡੇ ਦੁਸ਼ਮਣ ਨੇ, ਖਾਸ ਕਰਕੇ ਸਿੱਖਾਂ ਦੇ ਨੌਜਵਾਨਾਂ ਦੇ, ਮੁੰਡਿਆਂ ਦੇ ਖੂਨ ਦੇ ਪਿਆਸੇ ਨੇ, ਜੇਲ੍ਹਾਂ ਸਿੱਟ ਰਹੇ ਨੇ, ਕਰਦਾਰਕੁਸ਼ੀ ਕਰ ਰਹੇ ਨੇ, ਉਹਨਾਂ ਬੰਦਿਆਂ ਦੇ ਮੰਗਣਿਆਂ ਦੇ ਉੱਤੇ ਸਾਡੇ ਕਾਲ ਤਾਂ ਸਾਰਾ ਜਥੇਦਾਰ ਜਾਵੇ? ਸਾਥੋਂ ਬਰਦਾਸ਼ਤ ਨਹੀਂ ਹੋਣਾ। ਔਰ ਦੂਜੇ ਪਾਸੇ ਆ ਜਾਓ ਆਪਾਂ, ਸਾਡੀ ਇੱਕ ਸੰਸਥਾ ਨੂੰ ਨਹੀਂ, ਸਾਡੀ ਹਰ ਸੰਸਥਾ ਨੂੰ ਢਾਹ ਲਾਈ ਜਾ ਰਹੀ ਹੈ, ਸੰਸਥਾ ਦੇ ਕਿਰਦਾਰ ਨੂੰ ਮਾਰਿਆ ਜਾ ਰਿਹਾ, ਉਹਨਾਂ ਅਖਲਾਕਾਂ ਨੂੰ ਮਾਰਿਆ ਜਾ ਰਿਹਾ, ਉਹਦੀ ਜਿਹੜੀ ਮਹੱਤਤਾ ਮਹਾਨਤਾ ਉਹਨੂੰ ਖਤਮ ਕੀਤਾ ਜਾ ਰਿਹਾ। ਹੁਣ ਦੂਜੇ ਪਾਸੇ ਦੇਖੋ ਆਪਾਂ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਇਹ ਅਕਾਲੀ ਦਲ ਬਾਦਲ ਦੀ ਚੋਣ ਪ੍ਰਚਾਰ ਚ ਹਮਾਇਤ ਕਰਨ ਚਲੇ ਗਏ, ਉੱਥੇ ਪਿੰਡੋ ਪਿੰਡੀ ਜਾ ਕੇ ਪਿੰਡਾਂ ਚ ਪ੍ਰਚਾਰ ਕੀਤਾ ਕਿ ਬਾਦਲ ਦਲ ਨੂੰ ਵੋਟਾਂ ਪਾਓ, ਬਾਦਲ ਦਲ ਨੂੰ ਵੋਟਾਂ ਪਾਓ।
ਧਾਮੀ ਸਾਹਿਬ ਤੁਸੀਂ ਦੱਸੋ ਕਿ ਬਾਦਲਾਂ ਦੀ ਕਿਹੜੀ ਕਾਰਗੁਜ਼ਾਰੀ ਹੈ ਜਿਹਨੂੰ ਲੋਕ ਵੋਟਾਂ ਪਾ ਦੇਣ ਤੇ ਹੁਣ ਤੱਕ ਸਿੱਖ ਦਾ ਸਿੱਖਾਂ ਦਾ ਪੰਥ ਦਾ ਕੌਮ ਦਾ ਪੰਜਾਬ ਦਾ ਕੀ ਸਮਾਰਿਆ ਬਾਦਲਾਂ ਨੇ ਜਿਹਦੀ ਖਾਤਰ ਤੁਸੀਂ ਪ੍ਰਚਾਰ ਕਰਨ ਚਲੇ ਗਏ ਜੀ। ਇੱਕ ਪਾਸੇ ਸਾਡੇ ਉਹ ਹੁੰਦੇ ਸੀਗੇ ਬਾਬਾ ਖੜਕ ਸਿੰਘ ਵਰਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹਨਾਂ ਨੂੰ ਇੱਕ ਸੰਮਣ ਆਇਆ ਅੰਗਰੇਜ਼ ਹਕੂਮਤ ਵੱਲੋਂ ਕਿ ਅਦਾਲਤ 'ਚ ਪੇਸ਼ ਹੋ। ਉਹ ਕਹਿੰਦੇ ਸਾਡਾ ਰੁਤਬਾ ਨਹੀਂ, ਸਾਡਾ ਰੁਤਬਾ ਬਰਤਾਨੀਆ ਦੇ ਪ੍ਰਧਾਨ ਮੰਤਰੀ ਦੇ ਬਰਾਬਰ ਆ, ਸਾਡੇ ਅਕਾਲ ਤਖ਼ਤ ਦਾ, ਸਾਡੀ ਸ਼੍ਰੋਮਣੀ ਗੁਰਦੁਆਰੇ ਪ੍ਰਬੰਧਕ ਕਮੇਟੀ ਦਾ, ਅਸੀਂ ਕਿਸੇ ਅਦਾਲਤਾਂ ਅਦੁਲਤਾਂ 'ਚ ਨਹੀਂ ਆਉਂਦੇ। ਇਹ ਬਾਬਾ ਖੜਕ ਸਿੰਘ ਨੇ ਜਵਾਬ ਦਿੱਤਾ ਸੀ ਅੰਗਰੇਜ਼ ਹਕੂਮਤ ਨੂੰ, ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹ ਜਿਹੜੇ ਸਾਡੇ ਕੌਮ ਦੇ ਗਦਾਰ ਨੇ ਬਾਦਲ, ਉਹਨਾਂ ਦਾ ਪ੍ਰਚਾਰ ਕਰਨ ਲਈ ਤੁਸੀਂ ਪਿੰਡੋ ਪਿੰਡੀ ਫਿਰਦੇ ਰਹੇ ਹੋ। ਕਿੰਨਾ ਸਾਨੂੰ ਗਰਾ ਰਹੇ ਨੇ, ਕਿੰਨਾ ਦੁਨੀਆ ਦੀ ਨਜ਼ਰਾਂ ਦੇ ਵਿੱਚ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਖੋਰਾ ਲਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸਿੱਖਾਂ ਦੇ ਮਨਾਂ ਦੇ ਅੰਦਰ ਬਹੁਤ ਜ਼ਿਆਦਾ ਇੱਜ਼ਤ ਆ, ਮਾਨ ਆ, ਸਨਮਾਨ ਹੈ ਅਤੇ ਮਹੱਤਤਾ ਅਤੇ ਮਹਾਨਤਾ ਉਹਦੀ। ਅਸੀਂ ਹੁੱਬ ਕੇ ਕਹਿੰਦੇ ਹਾਂ ਕਿ ਸਾਡੇ ਲਈ ਸਭ ਤੋਂ ਉੱਚਾ ਅਤੇ ਸੁੱਚਾ ਅਕਾਲ ਤਖ਼ਤ ਸਾਹਿਬ ਹੈ। ਇਸ ਅਕਾਲ ਤਖ਼ਤ ਸਾਹਿਬ ਨੂੰ ਜਦੋਂ ਜਦੋਂ ਕੋਈ ਢਾਉਣ ਆਏ ਆ, ਹਮਲਾ ਕਰਨ ਆਏ ਆ, ਸਿੱਖਾਂ ਨੇ ਉਹਦੀ ਭਾਜੀ ਮੋੜੀ ਆ, ਉਹਦਾ ਨਿਉਂਦਾ ਰੱਖਿਆ ਨਹੀਂ, ਦੁੱਗਣੀ ਚੌਗਣੀ ਕਰਕੇ ਮੋੜੀ ਆ। ਜਿਹੜਾ ਵੀ ਇੱਥੇ ਆ ਕੇ ਖੰਘਿਆ, ਜਿਹਨੇ ਵੀ ਉਹਨੂੰ ਢਾਇਆ, ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਅਕਾਲ ਤਖ਼ਤ ਸਾਹਿਬ ਨੂੰ, ਸਿੱਖਾਂ ਨੇ ਉਹਨੂੰ ਜਵਾਬ ਦਿੱਤਾ ਮੂੰਹ ਤੋੜਵਾ। ਅਤੇ ਉਹਨੂੰ ਅੱਜ ਕੀ ਬਣਾ ਕੇ ਪੇਸ਼ ਕਰਤਾ? ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹਨੂੰ ਕਹਿੰਦੇ ਆ, ਉਹ ਰਾਘਵ ਚੱਡੇ ਵਰਗਾ ਨੇ ਮੰਗਣਿਆਂ ਤੁਰਿਆ ਫਿਰਦਾ। ਤੁਸੀਂ ਆਪੇ ਸਾਹ ਲਾ ਲਓ ਕਿ ਅਸੀਂ ਕਿੱਥੇ ਜੇ ਖੜੇ ਹਾਂ। ਸੋ ਤੀਜੀ ਗੱਲ ਮੈਂ ਕਰਨੀ ਆ, ਜਿਹੜਾ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜੋ ਬਹੁਤ ਪੁਰਾਤਨ ਗੁਰਦੁਆਰੇ ਨੇ, ਲੰਮੇ ਸਮੇਂ ਤੋਂ ਉਹਨਾਂ ਦਾ ਜਿਹੜਾ ਸੇਵਾ ਦਾ ਪ੍ਰਬੰਧ ਹੈ ਉਹ ਸਾਡੇ ਜਿਹੜੇ ਗਰੀਬ ਸਿੱਖ ਨੇ ਜਿਹਨੂੰ ਦਲਿਤ ਕਹਿ ਦਿੰਦੇ ਆ, ਉਹ ਸਾਡੇ ਸਿੱਖ ਜਿਹੜੇ ਸਾਂਭ ਰਹੇ ਸੀ, ਸੰਭਾਲ ਰਹੇ ਸੀਗੇ, ਉਹ ਤੇ ਹੁਣ ਪਰਸੋਂ ਚੌਥੇ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਨੇ ਆ ਕੇ ਉਹਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। 4 ਕਿੱਲੇ ਜ਼ਮੀਨ ਸੀ, ਭਗਤ ਰਵਿਦਾਸ ਜੀ ਦਾ ਗੁਰਦੁਆਰਾ ਉੱਥੇ, ਇੱਕ ਭਾਈ ਵੀਰ ਸਿੰਘ ਅਤੇ ਭਾਈ ਧੀਰ ਸਿੰਘ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਿੱਖ ਕੌਮ ਦੇ ਅੰਦਰ, ਜਦੋਂ ਗੁਰੂ ਸਾਹਿਬ ਨੇ ਆਪਣਾ ਬੰਦੂਕ ਨੂੰ ਪਰਖਣਾ ਸੀਗਾ, ਉਹ ਸਾਰਾ ਇਤਿਹਾਸ ਜਾਣਦੇ ਆ। ਉਹ ਭਾਈ ਵੀਰ ਸਿੰਘ ਅਤੇ ਧੀਰ ਸਿੰਘ ਗੁਰਦੁਆਰਾ ਉਹਨਾਂ ਦੇ ਨਾਂ 'ਤੇ ਬਣਿਆ ਹੋਇਆ ਅਤੇ ਭਗਤ ਰਵਿਦਾਸ ਜੀ ਦੇ ਨਾਂ 'ਤੇ ਗੁਰਦੁਆਰਾ ਬਣਿਆ, ਉਹਨੂੰ ਆ ਕੇ ਉਹਦੀ 4 ਕਿੱਲੇ ਜ਼ਮੀਨ ਸੀ, 2-2 ਕਿੱਲੇ ਕਰੀਬ ਜ਼ਮੀਨ ਆ ਉਹਦੀ ਗੁਰਦੁਆਰਿਆਂ ਦੀ, ਉਹਨੂੰ ਵੀ ਕਬਜ਼ਾ ਕਰ ਲਿਆ ਸ਼੍ਰੋਮਣੀ ਕਮੇਟੀ ਨੇ, ਅਤੇ ਗੁਰਦੁਆਰੇ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਫਿਰ ਪਿੱਟਦੇ ਹਾਂ ਕਿ ਸਿੱਖ ਸਾਈਆਂ ਵੱਲ ਭੱਜ ਲਏ, ਸਿੱਖ ਡੇਰਿਆਂ ਵੱਲ ਭੱਜ ਲਏ, ਸਿੱਖ ਕੋਈ ਵਿਆਹ ਜਾਣ ਲੱਗ ਗਿਆ, ਕੋਈ ਸਰਸੇ ਜਾਣ ਲੱਗ ਗਿਆ, ਕੋਈ ਨੂਰ ਮਹਿਲ ਜਾਣ ਲੱਗ ਗਿਆ। ਸਿੱਖਾਂ ਨੂੰ ਤਾਂ ਅਸੀਂ ਆਪ ਭਜਾ ਰਹੇ ਹਾਂ, ਜੇ ਸਾਡੇ ਗਰੀਬ ਸਿੱਖਾਂ ਨਾਲ ਐਂ ਸ਼੍ਰੋਮਣੀ ਕਮੇਟੀਆਂ ਧੱਕਾ ਕਰਨਗੀਆਂ ਤਾਂ ਫਿਰ ਸਿੱਖ ਨੇੜੇ ਲੱਗਣਗੇ। ਜੇ ਸਾਡੇ ਗਰੀਬ ਸਿੱਖਾਂ ਨੂੰ ਕਦੇ ਸਤਿਕਾਰ ਮਾਣ ਹੀ ਨਹੀਂ ਮਿਲਣਾ ਤੇ ਫਿਰ ਉਹ ਕਿਉਂ ਸਾਡੇ ਗੁਰਦੁਆਰਿਆਂ 'ਚ ਆਉਣਗੇ, ਕਿਉਂ ਸਿੱਖੀ ਅਪਣਾਉਣਗੇ? ਦੱਸੋ, ਅਸੀਂ ਤਾਂ ਧੱਕ ਰਹੇ ਹਾਂ ਵੀ ਭਾਜੋ, ਛੱਡੋ ਸਿੱਖ ਧਰਮ। ਹੁਣ ਸ਼੍ਰੋਮਣੀ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ਼ ਕੌਣ ਹੈ? ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ਼ ਵੀ ਉਹੀ ਲੋਕ ਨੇ ਜਿਹੜੇ RSS ਨੇ ਬਿਠਾਏ ਹੋਏ ਨੇ, ਜਿਹੜੇ ਸਟੇਟ ਦੇ ਹੱਥ ਠੋਕੇ ਨੇ। ਇਹ ਜਾਣਬੁੱਝ ਕੇ ਵੀ ਇੱਕ ਸਾਜਿਸ਼ ਖੇਡੀ ਜਾ ਰਹੀ ਹੈ, ਚਾਲ ਖੇਡੀ ਜਾ ਰਹੀ ਹੈ ਵੀ ਜਿਹੜੇ ਸਾਡੇ ਗਰੀਬ ਸਿੱਖ, ਕਿਉਂਕਿ ਹਮੇਸ਼ਾ ਜੰਗਾਂ ਯੁੱਧਾਂ ਦੇ ਵਿੱਚ ਲੜਨ ਵਾਲੇ, ਗੁਰੂ ਸਾਹਿਬਾਨਾਂ ਨਾਲ ਖੜਨ ਵਾਲੇ, ਡਟਣ ਵਾਲੇ ਯੋਧੇ ਇਹੀ ਸੀ ਜੋ ਦੱਬੇ ਕੁਚਲੇ ਲਤਾੜੇ ਲੋਕ ਸੀ, ਜਿਹਨੂੰ ਅੱਜ ਵੀ ਅਸੀਂ ਦੁਰਕਾਰ ਰਹੇ ਹਾਂ। ਅੱਜ ਅਸੀਂ ਆਪ ਭਜਾ ਰਹੇ ਹਾਂ ਵੀ ਜਾਓ ਭੱਜੋ ਸਾਡੇ ਕੋਲ। ਕਿੱਥੇ ਦਾ ਚਾਹੀਦਾ ਸੀ? ਲਓ ਭਾਈ ਕੋਈ ਗੱਲ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਕਿ ਆਹ ਲਓ ਕੋਈ ਗੱਲ ਨਹੀਂ, ਗੁਰਦੁਆਰਾ ਵੀ ਸਾਂਭੋ, ਤੁਸੀਂ ਸੰਭਾਲ ਰਹੇ ਹੋ, ਆ ਜ਼ਮੀਨ ਦਾ ਵੀ ਪ੍ਰਬੰਧ, ਕੋਈ ਗੱਲ ਨਹੀਂ, ਇਸ ਜ਼ਮੀਨ ਦੇ ਉੱਤੇ ਤੁਹਾਨੂੰ ਕੋਈ ਵਧੀਆ ਸਕੂਲ ਬਣਾ ਕੇ ਦਿੰਦੇ ਹਾਂ ਜਿੱਥੇ ਤੁਹਾਡੇ ਜਵਾਕ ਆ ਕੇ ਵਧੀਆ ਸਿੱਖਿਆ ਲੈਣ। ਅਸੀਂ ਤਾਂ ਆਪ ਭਜਾ ਰਹੇ ਹਾਂ, ਛਿੱਤਰ ਉੱਥੇ ਚੁੰਡੋ ਚੁੰਡੀ ਹੋਈ ਜਾਂਦੇ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਮੁਲਾਜ਼ਮ ਨੇ ਉੱਥੇ, ਉਹਨਾਂ ਨੇ ਵੀ 16 ਤਰੀਕ ਨੂੰ ਇਕੱਠ ਰੱਖਿਆ। ਮੈਂ ਪੰਥ ਦਰ ਦੀ ਸਿੱਖਾਂ ਨੂੰ, ਜਿਹੜੇ ਅਸਲ ਸਿੱਖ ਨੇ, ਜਿਹੜੇ ਸਮਝਦੇ ਵੀ ਨਹੀਂ ਸਿੱਖੀ 'ਚ ਕੋਈ ਜਾਤ ਪਾਤ ਨਹੀਂ ਹੁੰਦੀ, ਸਿੱਖਾਂ ਦੇ ਲਈ ਸਭ ਬਰਾਬਰ ਹੈ ਅਤੇ ਅਸੀਂ ਸਭ ਨੂੰ ਗੱਲ ਨਾਲ ਲਾਉਣਾ, ਉਹ ਭਾਈ ਉੱਥੇ 16 ਤਰੀਕ ਨੂੰ ਦਮਦਮਾ ਸਾਹਿਬ ਤਲਵੰਡੀ ਸਾਹਿਬ ਵਿਖੇ ਇਕੱਠ ਰੱਖਿਆ ਗਿਆ, ਉਹ ਵੀ ਪਹੁੰਚਿਓ। ਅਤੇ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ
ਕੀਤੀਆਂ ਨੇ ਇੱਥੇ ਵਿਚਾਰ ਕਰਿਓ। ਵਿਚਾਰ ਕਰਕੇ ਹਰ ਬੰਦਾ ਇਹਤੇ ਕੋਈ ਨਾ ਕੋਈ ਆਪਣੀ ਟਿੱਪਣੀ ਜਾਂ ਕੋਈ ਪੋਸਟ ਜਾਂ ਕੋਈ ਵੀਡੀਓ ਵਗੈਰਾ ਵੀ ਅਸੀਂ ਪਾਈਏ ਅਤੇ ਲਾਣਤਾਂ ਪਾਈਏ ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ।